हाँ जी बजुर्गो दोस्तों की हाल चाल है सारा उम्मीद है राजी बाजी होंगे चढ़ती कला चौंक जिथे राइट तो लो जी फिर हाज़र हाँ तुहाडे सामने एक होर नवा रिएक्शन लैके जिहड़े आपां गाने दे रिएक्ट करन लगे तुसीं देख ही लिया ब्राउन बॉयज़ का गाना है गोट वर्सेस मूस गाने नूं रिलीज़ होए नूं एक दिन ही होया हले 180,000 व्यूज़ हो चुके ने तो इंटरस्टिंग गल यह है भी 18,000 लोगों ने लाइक किया 17,000 लोगों ने डिसलाइक किया। इन्हां दे गाने की हमेशा इदां दी कंट्रोवर्सी हुंदी है। मैनूं लगदा इन्हां ने चंगी शट टॉक की है गाने दे विच सिद्धू बारे तो आपां निगाह मारदे हैं इकट्ठे ही। इस तो पहला होर तुसीं सुणाओ की आ मैं एक लाइव देखा सीगा इंस्टाग्राम ते यार सनी माल्टन दा मैनूं ये नहीं समझ लगदा चक्कर की है। कहता सिद्धू वर्गा कोई लिखता नहीं है, सिद्धू वर्गा कोई बंदा नहीं है, सिद्धू वर्गा कोई राइटर नहीं है, कहता पर सिद्धू बंदा ही माड़ा आ। ये मैनूं समझ नहीं आउंदी है कि वो साइड ते कि वो खिलाफ है कि बंदा बेचारा ईमानदारी इन्ना आ समझ तो बाहर है। तो बंदा इमोशनल हो जाता कई बार तो उत्थे पता नहीं लगता की बोल दिंदा ये ते पर गाने दे विच देखदे ने की कहा सिद्धू बारे। ठीक है ना, ऊँ तो चलो जो कहा है। गाना म्यूजिक है बिग बर्ड का, आर्टिस्ट ते लिरिक्स आ सनी माल्टन दी। ठीक है ना, तो चलो निगाह मारते हैं देखते हैं की हिसाब किताब है गाने का, उस हिसाब नाल फिर गल करांगे अगे जाके। ठीक है, ब्राउन बॉयज़ हाँ, Brown Boy Records. Big bird on the pop, big bird on the pop, big bird on the pop. Brown Boys, baby. It's like I'm back, baby. I do what I choose. When you the GOAT, you ain't never gotta worry about a moose. How you bite the hand that feeds you shit got me confused. Call animal control, we got a moose on the loose. I got screws loose, pussy, but I ain't finna lose. How you Tupac, pussy? With me, I got the juice. I'm taking shots at your roof. I'm about to turn it to a coupe. The difference is I ain't with the cops when I shoot. ਇੰਨੀਆਂ ਗੱਲਾਂ ਕਹਿਤੀਆਂ ਹੁਣ ਜੇ ਇਕੱਲੀ ਗੱਲ ਰੋਕਣ ਲੱਗ ਗਏ ਵੀਡੀਓ ਅੱਧੇ ਪੌਣੇ ਘੰਟੇ ਦਾ ਹੋ ਜਾਣਾ ਹੈ। ਬੜਾ ਜ਼ਬਰਦਸਤ ਲਿਖਿਆ ਬਈ ਇਹਨੇ, ਬਹੁਤ ਜ਼ਬਰਦਸਤ। ਸ਼ੁਰੂ ਜਿਹਨੇ ਗੱਲ ਕਹੀ ਕਿ ਯੂ ਡੋਂਟ ਹੈਵ ਟੂ ਵਰੀ ਅਬਾਊਟ ਅ ਮੂਸ ਵੈਨ ਯੂ ਆਰ ਅ ਗੋਟ, ਵੈਨ ਯੂ ਆਰ ਗ੍ਰੇਟੈਸਟ ਆਫ ਆਲ ਟਾਈਮ, ਯੂ ਡੋਂਟ ਹੈਵ ਟੂ ਵਰੀ ਅਬਾਊਟ ਅ ਮੂਸ। ਪਰ ਉਹਨੇ ਮੂਸੇ ਵਾਲੇ ਦੀ ਵੀ ਗੱਲ ਕੀਤੀ ਅਤੇ ਮੂਸ ਦੀ ਵੀ ਗੱਲ ਕੀਤੀ। ਜਿਹੜਾ ਮੂਸ ਹੁੰਦਾ ਨਾ ਅਤੇ that's just like a lot of stuff going on। ਇਹਦੀ ਜਿਹੜੀ ਲਿਰਿਕਸ ਹੁੰਦੀ ਹੈ ਨਾ ਇਹਦੀ ਬਹੁਤ ਜ਼ਬਰਦਸਤ ਹੁੰਦੀ ਹੈ। Brown Boys, baby. It's like I'm back, baby. I do what I choose. ਕਹਿੰਦਾ ਆ ਗਿਆ ਫਿਰ ਮੈਂ ਜੋ ਜੀ ਕਰਦਾ ਉਹੀ ਕਰਦਾ। When you the GOAT, you ain't never gotta worry about a moose. How you bite the hand that feeds you shit got me confused. Call animal control, we got a moose on the loose. I got screws loose, pussy, but I ain't finna lose. How you Tupac, pussy? With me, I got the juice. I'm taking shots. ਹਰ ਗੱਲ 'ਚ ਤਵਾ ਟੂਪਾਕ ਦਾ ਵੀ ਲਾਤਾ, ਕਿੰਨੇ ਹੀ ਲਾਤੇ ਵਾਲੇ ਗਾਣੇ ਨੂੰ 50 ਸਕਿੰਟ ਨਹੀਂ ਹੋਏ ਹੈਗੇ। Set your roof, I'm about to turn it to a coupe. The difference is I ain't with the cops when I shoot with that AK-47. About to send you up to heaven. Mag 10, Mag 11, got an arsenal of weapons. Sending shots up to your section. Guarantee you learn your lesson. Smith and Wesson, RIP. You better get yourself a reverend. I ain't champagne poppy, I'ma shut it down, poppy. If snitches get stitches, why you moving like Tekashi? Tell your homie 69 you, cause you moving like a fox. ਕਹਿੰਦਾ ਜੇ snitches get stitches why you moving like Tekashi। Tekashi ਸਭ ਤੋਂ ਬੜਾ snitch ਸੀਗਾ 69। Yeah, you bullwinkle moose, but fuck it, I ain't Rocky. But I'm Balboa, baby. Hold you up for ransom. I called you for my money, but you ain't have an answer. ਤੈਨੂੰ ਕਹਿੰਦਾ ਪੈਸਿਆਂ ਵਾਸਤੇ ਕਿੰਨੀ ਵਾਰ ਫੋਨ ਕੀਤਾ ਭਰਾਵਾ, ਫੋਨ ਵੀ ਚੱਕ ਲੱਗਦੇ, ਪੈਸੇ ਦੇ ਮੇਰੇ 1500। ਇਹਨਾਂ ਨੇ ਵੀ ਜਾਣ ਨਹੀਂ ਦੇਣਾ 1500 ਦਾ ਸਿਆਪਾ। ਗੱਲ ਵੀ ਸਹੀ ਆ, ਮਿਹਨਤ ਦੇ ਪੈਸੇ ਨੇ ਭਾਈ, ਕਿਉਂ ਜਾਣਦੀ ਹੈ। ਠੀਕ ਹੈ ਨਾ, Know how I put you on, it's a jot up in the anthem. Just listen, Moosey Moose, you ain't never had a phantom. All I do is make dollars, you don't make no sense. Take you on the death route where it gets intense. Are you God, son of the devil? Stop being on the fence. If you a bad fella, why you got cops at your events? You had 11 homies, what happened to those friends? You been snaking everybody, it's becoming a trend. ਕਹਿੰਦਾ ਤੇਰੇ 11 ਦੋਸਤ ਸੀ, ਉਹਨਾਂ ਨੂੰ ਕੀ ਹੋਇਆ? ਸਭ ਤੇ ਸਨੇਕਿੰਗ ਕਰਤੀ ਤੂੰ, ਸਭ ਤੇ ਸਨੇਚਿੰਗ ਕਰਤੀ ਤੂੰ, ਉਹ ਚਲੇ ਗਏ। ਹੁਣ ਤੂੰ ਨਵੇਂ ਫਰੈਂਡ ਬਣਾ ਲਏ, ਉਹਨਾਂ 'ਤੇ ਵੀ ਤੂੰ ਇਹੀ ਕੰਮ ਕਰੇਂਗਾ। ਕਿਸੇ ਨਾ ਕਿਸੇ ਨੇ ਤੈਨੂੰ ਠੋਕ ਦੇਣਾ ਹੈ। ਜੇ ਕੋਈ ਤਪਿਆ ਹੋਇਆ ਨਾ, ਕਿਸੇ ਨੂੰ ਧੋਖਾ ਦਿੱਤਾ ਤੂੰ, ਉਹਨੇ ਤੈਨੂੰ ਠੋਕ ਦੇਣਾ ਕਿਸੇ ਦਿਨ। What's gonna happen in the end?
You gon' get your neck shot, pull up to your bench. All you see is red dots, leg shot, head shot. You gon' see his head drop. Pussy think he pop just because he watch gridlock. Self-proclaimed legend, man, you better go and kick rocks. Tell the kid to suck it like a motherfucking X-Pac. Me and Moose different, man, I live what I preach. I say fuck the police, he actually fucks the police. ਕਹਿੰਦਾ I say fuck the police, he actually fucks the police. fuck the police ਇੱਥੇ ਗਾਣਾ ਹੈ ਇੱਕ ਹਿਪ ਹੌਪ ਦਾ ਬਹੁਤ ਤਗੜਾ ਸੌਂਗ ਹੈ fuck the police, ਈਜ਼ੀ ਈ ਆ ਅਤੇ ਹੋਰ ਕਈ ਆਰਟਿਸਟ ਨੇ, ਆਈਸ ਕਿਊਬ ਆ ਮੈਨੂੰ ਲੱਗਦਾ, ਅਤੇ ਹੋਰ 2-3 ਆਰਟਿਸਟ ਹੋਰ ਨੇ, ਬਟ ਕਹਿੰਦਾ I say fuck the police, he actually fucks the police. ਕਹਿੰਦਾ ਮੈਂ ਕਹਿਣਾ fuck the police, ਉਹ ਸੱਚੀ ਜਾ ਕੇ ਪੁਲਿਸ ਨੂੰ ਹੀ ਜਾ ਕੇ ਸੌਂਦਾ ਉਹਨਾਂ ਨਾਲ, ਉਹਨਾਂ ਨੂੰ ਖੁਸ਼ ਕਰਦਾ ਆ। ਓਏ ਹੋਏ ਹੋਏ ਬਹੁਤ ਤਗੜੀ ਬੇਇੱਜ਼ਤੀ, ਹਰ ਲਾਈਨ 'ਚ ਬੇਇੱਜ਼ਤੀ ਹੈ। ਕਿੰਨੀਆਂ ਕੁ ਲਾਈਨਾਂ ਬੰਦਾ ਐਕਸਪਲੇਨ ਕਰੂਗਾ। ਕਹਿੰਦਾ ਅਸੀਂ ਤੈਨੂੰ ਤੇਰੇ ਪੈਰਾਂ 'ਤੇ ਖੜ੍ਹਾ ਕੀਤਾ, ਸਾਨੂੰ ਖੁਸ਼ੀ ਹੋਣੀ ਸੀ ਜੇ ਤੂੰ ਆਪਣੇ ਪੈਰਾਂ 'ਤੇ ਖੜ੍ਹਾ ਹੋ ਕੇ ਆਪਣਾ ਰੋਜ਼ੀ ਰੋਟੀ ਕਮਾਉਂਦਾ, ਬਸ ਤੈਨੂੰ ਟੌਪ 'ਤੇ ਚੜ੍ਹਾ ਤਾ, ਤੂੰ ਸਾਨੂੰ ਛੋਟਾ ਸਮਝਣ ਲੱਗ ਗਿਆ। We took you to the top, you tryna take us to defeat. It's the Don Dada Malton, I get it, capiche? How you rappers do the most, but your car is the least. I got people talking about me, but we don't even speak. Name one brown rapper really rapping like me. Fuck. There's no brown rappers who can rap like him. That's a fact. Pretty much the whole song is all full of facts. There's no bullshit. ਇੱਕ ਗੱਲ ਜਿਹੜੀ ਇਹਨਾਂ ਨੇ ਕਹੀ ਹੈ ਨਾ, ਸਭ ਸਹੀ ਆ। ਸਿੱਧੂ ਨੂੰ ਬਣਾਇਆ ਇਹਨਾਂ ਨੇ, ਪੈਰਾਂ 'ਤੇ ਇਹਨਾਂ ਨੇ ਖੜ੍ਹਾ ਕੀਤਾ। ਸਿੱਧੂ ਨੇ ਇਹਨਾਂ 'ਤੇ ਸਨੇਚਿੰਗ ਵੀ ਕੀਤੀ ਹੈ, ਇਹਨਾਂ ਨਾਲ ਸਨੇਕ ਵਾਲਾ ਕੰਮ ਵੀ ਕੀਤਾ ਹੈ, ਠੀਕ ਹੈ ਨਾ, ਬਹੁਤ ਕੁਛ ਕੀਤਾ ਸਿੱਧੂ ਨੇ ਇਹਨਾਂ ਦਾ ਮਾੜਾ। ਪੈਸੇ ਵੀ ਨਹੀਂ ਦਿੱਤੇ ਪੱਟੂ ਨੇ, ਹੋਰ ਤਾਂ ਹੋਰ। ਅਤੇ ਹੁਣ ਜਦੋਂ ਇਹਨਾਂ ਨੇ ਉਹਨੇ ਪੈਸੇ ਨਹੀਂ ਦੇਣੇ ਸੀ, ਫਿਰ ਇਹਨਾਂ ਨੇ ਗਾਣੇ ਕਿਸੇ ਸਿਰ 'ਚ ਮਾਰਨੇ ਸੀਗੇ, ਇਹਨਾਂ ਨੇ ਭਾਈ ਚੱਕ ਕੇ ਕੱਢਤੇ ਗਾਣੇ, ਲਾ ਚੱਕੋ ਵੀ ਲੀਕ ਹੀ ਕਰਤੇ ਗਾਣੇ। All these artists, all of them are targets. Put them on the curb, cause all of them are garbage. When it comes to money, all these brown rappers starving. Your girl give me brains, why you think I got knowledge? Brown boys the family, can't nobody harm me. We ain't like the industry, we don't need an army. We just bring the fire to your speakers, call it got me. Why these singers playing dress up like they Barbie? You thought you fly, you was moving real sly on Instagram live, telling lie after lie. You was mentioning my name, so somebody gotta die. If it's beef, then I'm blind, cause it's eye for an eye. Hold on, wait a minute, let me breathe for a second. I don't know what's faker, you or your weapon. ਕਹਿੰਦਾ ਮੈਨੂੰ ਇਹ ਨਹੀਂ ਪਤਾ ਫੇਕ ਕੌਣ ਹੈ, ਤੂੰ ਫੇਕ ਹੈ ਕਿ ਤੇਰੇ ਵੈਪਨ ਫੇਕ ਨੇ। ਕਹਿੰਦਾ ਸਮਝ ਤੋਂ ਹੀ ਬਾਹਰ ਆ। And yeah, you getting real views, but some of them are fake too. But claiming that they're all real is something that a fake do. It's not that I just hate you. ਕਹਿੰਦਾ ਮੈਨੂੰ ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਲੱਗਦਾ ਤੂੰ ਫੇਕ ਹੈ ਕਿ ਤੇਰੇ ਵੈਪਨ ਫੇਕ ਨੇ, ਉੱਪਰ ਦੀ ਤੇਰੇ ਵਿਊਜ਼ ਵੀ ਕਹਿੰਦਾ ਮੈਨੂੰ ਗੜਬੜੀ ਲੱਗਦੀ ਹੈ, ਉਹ ਵੀ ਫੇਕ ਨੇ ਕਿ ਉਹ ਕੀ ਚੱਕਰ ਕੀ ਹੈ, ਸਭ ਕੁਝ ਹੀ ਫੇਕ ਹੈ ਸਾਲਾ। It's just that I don't rate you. We could talk about a lot, but I ain't finna snake you. ਕਹਿੰਦਾ ਮੇਰੇ ਕੋਲ ਬੋਲਣ ਨੂੰ ਬਹੁਤ ਕੁਛ ਆ, but I'm not gonna snake on you. ਓਏ ਹੋਏ ਹੋਏ ਬਈ ਬੰਦਾ ਥੱਪਿਆ ਪੂਰਾ। Say we made you, but fucking man, we made you. Now tell me, would you ever go to work if you ain't paid to? We ain't finna talk about the bag that got your teeth fixed. Dentist called me up, I told them, fucking man, just keep this. ਓਏ ਹੋਏ ਹੋਏ ਦੰਦਾਂ ਦੇ ਵੀ ਲਾਤਾ ਤਵਾ। We ain't finna talk about us teaching you that street shit. Been taking. Yeah, that's the fact. They taught him all the street shit, all the signs he's throwing, all the clothes he's wearing, how to wear them. They freaking teach him everything. They brought him to the point he is at right now. Now he thinks he's better than everyone else. For granted too many times I'm Liam Neeson. Bird switch the beat up man. ਲੋਕਾਂ ਦੇ ਮੈਂ ਸਿੱਧੂ ਨੂੰ ਹੇਟ ਕਰਦਾ, ਹੇਟ ਨਹੀਂ ਕਰਦਾ ਹੈਗਾ ਮੈਂ। ਜਦੋਂ ਇਹ ਫੈਕਟ ਸਾਹਮਣੇ ਆਉਂਦੇ ਨੇ ਨਾ ਕਿ ਜਿਹੜੇ ਬੰਦੇ ਦੇ ਨਾਲ ਜਿਨ੍ਹਾਂ ਨੇ ਉਹਨੂੰ ਬਣਾਇਆ ਆ, ਉਹਨਾਂ ਨਾਲ ਉਹਨੇ ਇੱਦਾਂ ਕੀਤਾ ਆ। ਆਰਟਿਸਟ ਚੰਗਾ ਹੋਊ, ਆਪਣੇ ਘਰ ਹੋਊਗਾ, ਪਰ ਹਰ ਬੰਦੇ ਨਾਲ ਹੀ ਧੋਖਾ ਕੀਤਾ ਉਹਨੇ, ਹਰ ਬੰਦੇ ਨਾਲ ਹੀ। ਸਾਰੇ ਦੇ ਸਾਰੇ ਗਰੁੱਪ ਛੱਡ ਕੇ, ਪੈਸੇ ਦੱਬ ਕੇ, ਉਹਨਾਂ ਦੇ ਗਾਣੇ ਕਿਸੇ ਹੋਰ ਨੂੰ ਵੇਚ ਕੇ। ਪੱਟੂ ਨੇ ਜਿਹੜਾ ਉਹ ਸੀਗਾ ਹੋਮੋਸਾਈਡ ਸੀਗਾ, ਪਤਾ ਨਹੀਂ ਹੋਰ ਕਿਹੜਾ ਗਾਣਾ ਸੀਗਾ, ਇੱਕ ਵੇਚਿਆ ਸੀਗਾ ਇਹਨੇ, ਸੇਮ ਬੀਫ ਗਾਣਾ ਸੀਗਾ ਮੇਰੇ ਖਿਆਲ 'ਚ, ਉਹ ਬਣਾਇਆ ਸੀਗਾ ਇਹਨਾਂ ਨਾਲ, ਸਨੀ ਮਾਲਟਨ ਨਾਲ ਚੱਕ ਕੇ ਜਾਂ ਸ਼ਰਾਜ ਫਿਲਮ ਨੂੰ ਜਾਂ ਕਿਸੇ ਨੂੰ ਵੇਚਤਾ ਸੀਗਾ। ਉਹਦਾ ਬੜਾ ਇਹਨਾਂ ਨੇ ਗੁੱਸਾ ਕੀਤਾ ਸੀਗਾ, ਅਤੇ ਇਹਨਾਂ ਨੇ ਫਰੀ 'ਚ ਬਣਾਇਆ ਸੀਗਾ, ਉਹਨਾਂ ਨੇ ਚੱਕ ਕੇ ਜਾਂ ਸ਼ਰਾਜ ਫਿਲਮ ਨੂੰ ਵੇਚ ਕੇ ਪੈਸੇ ਲੈ ਲਏ ਸੀਗੇ। ਉਹੀ ਕੰਮ ਮੈਨੂੰ ਲੱਗਦਾ ਇੱਕ ਜਿਹੜਾ ਹੁਣ ਮਾਈ ਬਲੌਗ ਗਾਣਾ ਆ, ਉਹਦੇ ਨਾਲ ਵੀ ਇਹਨਾਂ ਨੇ ਐਂ ਕੀਤਾ ਆ, ਬਣਾਇਆ ਇਹਨਾਂ ਨੇ ਆ ਅਤੇ ਆਪਣੇ ਪੱਟੂ ਨੇ ਵੇਚਿਆ ਕਿਸੇ ਹੋਰ ਨੂੰ ਆ।
ਇਹਨਾਂ ਦੇ ਗਾਣੇ ਬਣਾਇਆ ਤੋਂ ਪੈਸੇ ਬਣਾ ਰਿਹਾ, ਪਰ ਇਹਨਾਂ ਨੂੰ ਪੈਸੇ ਨਹੀਂ ਦਿੱਤੇ ਹੈਗੇ, ਝੂਠ ਚਲਾਕੀਆਂ ਕਰਦੇ ਆ, ਤਾਂ ਮੈਨੂੰ ਪਸੰਦ ਨਹੀਂ ਹੈਗਾ। ਹੇਟ ਹੂਟ ਦੀ ਤਾਂ ਆਪਾਂ, ਹੇਟ ਹੂਟ ਤਾਂ ਬਹੁਤ ਵੱਡਾ ਵਰਡ ਹੈ, ਹੇਟ ਤਾਂ ਆਪਾਂ ਕਰਦੇ ਨਹੀਂ ਕਿਸੇ ਨੂੰ। ਬੰਦਾ ਜਿਹੜਾ ਕੰਮ ਦਾ ਨਹੀਂ ਹੈਗਾ ਆਪਾਂ ਉਹਦੇ ਬਾਰੇ ਸੋਚਦੇ ਨਹੀਂ ਹੈਗੇ। ਉਹ ਐਂ ਵੀ ਮਿਊਜ਼ਿਕ ਆ ਰਿਹਾ ਇੰਡਸਟਰੀ ਦੇ ਵਿੱਚ, ਆਪਾਂ ਰਿਐਕਟ ਕਰ ਰਹੇ ਹਾਂ, ਕਿਸੇ ਕਿਤੇ ਨਾ ਕਿਤੇ ਜਾ ਕੇ ਰਿਲੇਟ ਹੋ ਜਾਂਦਾ, ਇਸ ਕਰਕੇ ਆਪਾਂ ਰਿਐਕਟ ਕਰ ਦਿੰਦੇ ਹਾਂ, ਨਹੀਂ ਤਾਂ ਬੰਦਾ ਨਹੀਂ ਕੰਮ ਦਾ ਹੈਗਾ। And it sounded like a remix. All these kids about to be like, ooh, when they hear this. We don't do what you do, cause go and steal shit. Point being, baby, we ain't never made excuses. I'm the bad guy, the villain, I ain't tryna be the hero. Ice on my neck, got me frozen sub-zero. You weirdo, I'm about to take off like Amigo. It's ironic that the doctor need a cure for his ego. Alright, enough's enough, I'm calling your bluff. They say lights, camera, action, you start acting up. In reality, we know you ain't knuckling up, cause when the ride gets bumpy, you start buckling up. This is Goat versus Moose, and you know that that boy done. Watch that boy run, watch that boy run. Watch that boy this is run. Goat versus Moose, and that boy done. Fuck he about to do, shoot me with his toy gun. Perfect. ਓਏ ਹੋਏ ਹੋਏ ਹੋਏ, ਐਂਡ ਬੜਾ ਜ਼ਬਰਦਸਤ ਕੀਤਾ ਬਈ। ਕਹਿੰਦਾ what the fuck you gonna do, shoot me with your toy gun। ਜਿਹੜੀ ਨਕਲੀ ਗਨ ਚੱਕੀ ਫਿਰਦਾ ਸੀ, ਕਹਿੰਦਾ ਉਹਦੇ ਨਾਲ ਗੋਲੀ ਮਾਰੇਗਾ ਮੈਨੂੰ, ਦੱਸ ਕੀ ਕਰੇਗਾ ਤੂੰ। ਨਕਲੀ AK-47 ਜਿਹੜੀ ਪਲਾਸਟਿਕ ਦੀ ਆ, ਉਹਦੇ ਨਾਲ ਮਾਰੇਗਾ ਗੋਲੀ ਮੈਨੂੰ। ਬਈ ਬਹੁਤ ਜ਼ਬਰਦਸਤ ਗਾਣਾ ਬਣਾਇਆ। ਇੱਕ ਲਾਈਨ ਹੈ ਨਾ, ਫ੍ਰਿਕਿਨ ਬਾਰਸ, ਲਾਈਕ ਬਾਰ ਆਫਟਰ ਬਾਰ, ਕੋਈ ਗਾਣੇ ਦੀ ਲਾਈਨ ਇੱਦਾਂ ਦੀ ਪੁਆਇੰਟਲੈਸ ਨਹੀਂ ਹੈਗੀ। ਬਹੁਤ ਜ਼ਬਰਦਸਤ ਗਾਣਾ ਲਿਖਿਆ ਹੋਇਆ, ਬਹੁਤ ਜ਼ਬਰਦਸਤ, ਬਹੁਤ ਸੋਹਣਾ ਲਿਖਿਆ ਆ, ਅਤੇ ਗਾਇਆ ਇਹਨੇ, ਮਿਊਜ਼ਿਕ ਬੜਾ ਕਾਇਮ ਆ, ਠੀਕ ਹੈ ਨਾ। ਰੈਪ ਬੜਾ ਜ਼ਬਰਦਸਤ ਕਰਦਾ ਹੈ ਸਨੀ ਮਾਲਟਨ, ਹੋਰ ਗੱਲਾਂ ਦੀਆਂ ਗੱਲਾਂ। ਮਿਊਜ਼ਿਕ ਤਾਂ ਇਹਨਾਂ ਦਾ ਜ਼ਬਰਦਸਤ ਹੈਗਾ। ਇਹਨਾਂ ਨੇ ਕਿੰਨੇ ਹੀ ਆਰਟਿਸਟ ਬਣਾਏ ਨੇ, ਤੁਹਾਡੇ ਸਾਹਮਣੇ ਕਿੱਡੀ ਵੱਡੀ ਐਗਜ਼ਾਮਪਲ ਪਈ ਹੈ ਆਪਣਾ ਸਿੱਧੂ। ਇਹਨਾਂ ਨੇ ਬਣਾਇਆ, ਹੁਣ ਜੋ ਮਰਜ਼ੀ ਕਰੀ ਜਾਵੇ, ਪਰ ਧੋਖਾ ਕਰ ਗਿਆ ਬੰਦਾ ਇਹਨਾਂ ਨਾਲ। ਚਲੋ ਜਿਹਨਾਂ ਨਾਲ ਹੋਣਾ ਉਹਨਾਂ ਨਾਲ ਵੀ ਧੋਖਾ ਕਰ ਦੇਣਾ ਉਹਨੇ ਕਦੇ ਨਾ ਕਦੇ, ਠੀਕ ਹੈ ਨਾ। ਜਿਹੜਾ ਬੰਦਾ ਇੱਕ ਵਾਰ ਨਹੀਂ ਕਿਸੇ ਦਾ ਸਗਾ ਹੁੰਦਾ, ਉਹ ਬੰਦੇ ਦੀ ਨੇਚਰ 'ਚ ਹੀ ਹੁੰਦਾ ਹੈ, ਕਿਸੇ ਦਾ ਸਗਾ ਨਹੀਂ ਹੁੰਦਾ ਹੈਗਾ। ਇੰਡਸਟਰੀ ਹੈ, ਠੀਕ ਹੈ ਨਾ, ਅਤੇ ਸਭ ਦਾ ਆਪਣਾ ਆਪਣਾ ਟਾਈਮ ਹੁੰਦਾ। ਪਰ ਇਹ ਗਾਣਾ ਬੜਾ ਜ਼ਬਰਦਸਤ ਹੈ। ਯੂਜਲੀ ਇਹਨਾਂ ਨੂੰ ਇੰਨੇ ਵਿਊ ਨਹੀਂ ਮਿਲਦੇ ਹੈਗੇ, ਕਿਉਂਕਿ ਇਹਨਾਂ ਦਾ ਸਿੱਧੂ ਨਾਲ ਰੌਲਾ ਚੱਲਦਾ ਹੈ, ਅਤੇ ਭੇਡਾਂ ਜਿਹੜੀਆਂ ਸਿੱਧੂ ਨੂੰ ਫੇਵਰ ਕਰਦੀਆਂ, ਠੀਕ ਹੈ ਨਾ। ਉਹਨਾਂ ਨੇ ਕੀ ਲੈਣਾ ਹੈ, ਉਹਨਾਂ ਨੂੰ ਤਾਂ ਗਾਣਾ ਟੱਪਣ ਨੱਚਣ ਨੂੰ ਚਾਹੀਦਾ ਹੁੰਦਾ ਹੈ। ਗਾਣੇ ਦੇ ਪਿੱਛੇ ਫੈਕਟਸ ਕੀ ਨੇ, ਜਾਂ ਗਾਣੇ ਦੀ ਹਿਸਟਰੀ ਕੀ ਆ, ਜਾਂ ਇਹਨਾਂ ਦੀ ਆਪਸ 'ਚ ਹਿਸਟਰੀ ਕੀ ਆ, ਕਿਸੇ ਨੂੰ ਕੋਈ ਫ਼ਰਕ ਨਹੀਂ ਪੈਂਦਾ ਹੈਗਾ। ਪਰ ਜਿਹੜੀਆਂ ਨੇ ਗੱਲਾਂ ਕਹੀਆਂ ਸਭ ਫੈਕਟਸ ਕਹੇ ਨੇ। ਇਹਨੂੰ ਬਣਾਇਆ ਉਹਨਾਂ ਨੇ ਆ, ਜਿੱਥੇ ਤੱਕ ਪਹੁੰਚਾਇਆ ਉਹਨਾਂ ਨੇ ਆ, ਠੀਕ ਹੈ ਨਾ। ਜੇ ਬੰਦਾ ਕੰਮ ਨਹੀਂ ਕਰਨਾ ਚਾਹੁੰਦਾ, ਘੱਟੋ ਘੱਟ ਆਪਣੇ ਗਾਣੇ ਤਾਂ ਚੱਕ ਕੇ ਲੈ ਜਾਵੇ ਨੇ ਇਹਨਾਂ ਕੋਲੋਂ ਪੈਸੇ ਦੇ ਕੇ, ਠੀਕ ਹੈ ਨਾ। ਪੈਸੇ ਵੀ ਨਹੀਂ ਦਿੱਤੇ ਹੈਗੇ, ਪਤਾ ਨਹੀਂ ਐਡਾ ਦਾ ਕਿਹਨਾਂ ਦਾ ਕੀ ਰੌਲਾ ਪੈ ਗਿਆ। ਨਾ ਪੈਸੇ ਦਿੱਤੇ, ਨਾ ਗਾਣੇ ਚੱਕੇ ਆਪਣੇ, ਜੋ ਵੀ ਇਹਨਾਂ ਨੇ ਇਕੱਠਿਆਂ ਨੇ ਕੰਮ ਕੀਤਾ, ਕੋਈ ਇਹਨਾਂ ਨੂੰ ਪੇਮੈਂਟਾਂ ਨਹੀਂ ਆਈਆਂ ਹੈਗੀਆਂ। ਅੱਧ ਵਿਚੱਦੀਆਂ ਜਾਂ ਪੇਮੈਂਟਾਂ ਗਈਆਂ ਸੀਗੀਆਂ। ਹੁਣ ਬੰਦਾ ਗੁੱਸਾ ਨਹੀਂ ਕਰੂਗਾ, ਫਿਰ ਹੋਰ ਕੀ ਕਰੂਗਾ, ਠੀਕ ਹੈ ਨਾ। ਅਤੇ ਇਹ ਆਪਣੀ ਜਗ੍ਹਾ ਠੀਕ ਨੇ ਭਾਈ। ਬਾਕੀ ਅੰਦਰਲੀ ਗੱਲ ਦਾ ਆਪਾਂ ਨੂੰ ਪਤਾ ਨਹੀਂ ਹੈਗਾ, ਪਰ ਜੋ ਵੀ ਹੈ ਨਾ, ਬਹੁਤ ਜ਼ਬਰਦਸਤ ਗਾਣਾ ਸੀ, ਬਹੁਤ ਜ਼ਬਰਦਸਤ ਲਿਰਿਕਸ, ਬਹੁਤ ਜ਼ਬਰਦਸਤ ਆ। ਸਨੀ ਮਾਲਟਨ ਦੀ ਰੈਪ ਦਾ ਪੂਰਾ ਕਾਇਮ ਹੁੰਦਾ ਹੈ। ਬਿਗ ਬਰਡ ਦਾ ਮਿਊਜ਼ਿਕ ਤੁਹਾਨੂੰ ਪਤਾ ਹੀ ਹੈ, ਬਿਗ ਬਰਡ ਦਾ ਮਾਈ ਬਲੌਗ 'ਚ ਵੀ ਸੁਣ ਲਿਓ, ਬਹੁਤ ਜ਼ਬਰਦਸਤ ਮਿਊਜ਼ਿਕ ਹੈ, ਠੀਕ ਹੈ ਨਾ। ਤੇ ਲੋ ਜੀ, ਆ ਸੀਗਾ ਰਿਐਕਸ਼ਨ ਔਨ ਗੋਟ ਵਰਸਿਸ ਮੂਸ, ਬਹੁਤ ਕਾਇਮ ਗਾਣਾ, ਠੀਕ ਹੈ ਨਾ। ਅਤੇ ਆਪਾਂ ਮਿਲਦੇ ਹਾਂ ਅਗਲੇ ਰਿਐਕਸ਼ਨ ਵਿੱਚ, ਜਦੋਂ ਤੱਕ ਚੰਗਾ ਜੀ, ਰੱਬ ਰਾਖਾ। Devil on the beat, so it's not nice, yeah.